ਇਹਦਾ ਸੇਰਾ ਜੀ ਪੰਜਾਬ ਦੇ ਲੋਕਾਂ ਨੂੰ ਜਾਂਦਾ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰ ਪੰਜਾਬ ਦੇ ਲੋਕਾਂ ਦੀ ਜਿੱਤ ਹੋਈ, ਪੰਜਾਬ ਜਿੱਤਿਆ, ਪੰਜਾਬ ਨੇ ਇੱਕ ਨਵਾਂ ਇਤਿਹਾਸ ਰਚਿਆ। ਪੰਜਾਬ ਵਿਰੋਧੀ ਤਾਕਤਾਂ ਨੂੰ ਬਹੁਤ ਬੁਰੀ ਤਰ੍ਹਾਂ ਲੱਕ ਤੋੜ ਵੀ ਹਾਰ ਦਿੱਤੀ, ਉਹਦੇ ਇਤਿਹਾਸ ਬਣਾ ਦਿੱਤਾ ਜਿਹਦੇ 'ਚ ਕਈ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਬਾਦਲ, ਚੰਨੀ, ਪੱਠਲ ਇੱਕੋ ਹੀ ਝਟਕੇ ਦੇ ਨਾਲ ਲੋਕਾਂ ਨੇ ਉਹ ਬਾਰੇ ਲਾ ਕੇ, ਸਿੱਧੂ ਕਿਹੜੇ ਕਿਹੜੇ ਵੱਡੇ ਲੀਡਰ ਸੀ ਸਭ ਲਾ ਤੇ, ਜਿਹੜੇ ਕਹਿੰਦੇ ਸੀ ਅਸਮਾਨ ਚੁੱਕਿਆ ਲੋਕਾਂ ਨੇ ਲਾ ਕੇ ਤਾਂ ਉਹ ਮਾਰੇ। ਇਸ ਕਰਕੇ ਬਹੁਤ ਵੱਡੀ ਇਲੈਕਸ਼ਨ ਹੋਈ ਆ, ਇਤਿਹਾਸਿਕ ਇਲੈਕਸ਼ਨ ਹੋਈ ਆ। ਸੋ ਮੈਂ ਸਮਝਦਾ ਕਿ ਜਿੰਨਾ ਵੱਡਾ ਲੋਕਾਂ ਨੇ ਫਤਵਾ ਦਿੱਤਾ ਉਨੀਆਂ ਵੱਡੀਆਂ ਸਾਡੇ 'ਤੇ ਜ਼ਿੰਮੇਵਾਰੀਆਂ ਪਾਈਆਂ, ਅਸੀਂ ਉਹ ਜ਼ਿੰਮੇਵਾਰੀਆਂ ਨੂੰ ਅਗਲੇ 5 ਸਾਲਾਂ ਦੇ ਵਿੱਚ ਪੂਰੀਆਂ ਕਰਾਂਗੇ।